खबर गुरदासपुर तो सामने आ रही है। पंजाब सरकार पंजाब चो नशा खत्म करन अते पुलिस प्रशासन नू दुरुस्त करन दे दावे हमेशा करदी आई है, लेकिन जे आपां पुलिस मुलाजमां दी गल करिए तां बहुत सारे इल्जाम जिहड़े ने उहनां ते हमेशा लगदे आए ने, और अजिहा ही मामला सामने आया है कि एक पंजाब पुलिस दे डीएसपी जो कि नशे विच तुत सरकारी गड्डी चला रही सी और ओवर स्पीड होण करके दो मोटरसाइकिल सवारां नू उन्हां वल्लों उड़ा दिता गया, और बटाला पुलिस ने डीएसपी दी सरकारी गड्डी दे वल्लों मोटरसाइकिल सवारां नू उदों टक्कर मार दित्ती जदों दोवें भरा मोटरसाइकिल ते सवार होके अपने घर जा रहे सी। इस टक्कर विच दोन्ने भरा गंभीर रूप नाल जख्मी हो गए ने, और एक्सीडेंट इन्ना जबरदस्त सी कि एक भरा दियां तां दोवें लत्तां ही फ्रैक्चर हो गईयां ने अते दूसरे भरा नू वी गंभीर चोटां लगण दा मामला सामने आया है। दोवां नू एंबूलेंस च पा के बटाला दे एक निजी हस्पताल च दाखल करवाया गया है। इस दौरान डीएसपी साहब अते उन्हां दे गनमैन उत्थों हौली जिहे रफू चक्कर हो गए। जे हुण पुलिस दी गल करिए तां पुलिस कोल सारे सबूत ने, गड्डी दा नंबर है, किस तरह यह एक्सीडेंट होया यह भी पुलिस नू पता है, लेकिन पुलिस दी ढिल्ली कारगुजारी करके लोकां च बड़ा रोस है। हुण देखना यह है कि पुलिस अपने ही मुलाजम ते इस मामले च किस तरह की कार्रवाई करती है। देखते हैं एक खास खबर। वी जी, आप बस स्टैंड वालों कुछ समान लिया के घर का जा रही सी, तो आदर बाबा कॉलेज वालों टर्न करना सी उतों हसरी दे पुल तो, आप इंडीकेटर भी लाया बाइक का तो उतों जो आप राइट टर्न कर लगे हाँ, इन्ह की गड्डी उदो कम सो कम हैगी जिथे मतलब साढ़े तो कुछ काफ़ी दूर सी, बट इन्ह की गड्डी की स्पीड मिनीम 75 तो 80 की किलोमीटर पर आवर की स्पीड तो है ही पुलिस वाले की। तो आप जो टर्न किया वा इन्होंने कोई ब्रेक नहीं मारी, कोई हॉर्न नहीं दिता कि जे तुम अगे भी वो तुम सतर्क हो जाओ जो साइड पर हो जाओ जो कुछ भी है, आप टर्न कर लगे हैं इन्होंने लिया के साडे विच टक्कर मारती। मैं उत्थे डिग गया, वड्डा वीर थोड़ी साइड पर जाके डिगा, अगले बन्ने सतपाल सिंह वो भी सगा भरा मेरा वड्डा, तो उस तो बाद लोगों ने आके उतों सानू चुकया चकया तो वड्डा वीर ज़्यादा वो दोवें लत्तां च फ्रैक्चर सीगा, मैनू चुकया तो मैं थोड़ा ठीक ही, मैं जाके वेख्या तो पुलिस वाले की गड्डी जाके पुलिस पुल के अगली साइड पर जाके रुकी है, आपे हिसाब ला लो कि स्पीड होगी गड्डी की, तो साड़ी मेरी बाइक तो मैं उत्थे लागे डिगे हाँ पुल की जितों स्टार्ट हुंदा वा। उस तो बाद इन्होंने ये नहीं है कि मेरे वीर नू चुक के गड्डी बिठा के तो होस्पिटल लिया आना, एंबूलेंस की वेट करते रहे जबकि वह खून ही वग रहा है, दोवें लत्तां भी फ्रैक्चर ही, मैं भी ठीक नहीं, नहीं तो मैं आप लिया हों किस तरह भी, मैं उन्होंने हौसला दिता रहा कि कोई गल नहीं मैं नाल आ, एंबूलेंस की वेट करते हैं। एंबूलेंस भी थोड़े टाइम बाद आई है, तो जो एंबूलेंस आई है फिर वीर नू लैके आए हैं, तो उस तो बाद इत्थे भी आए हैं पुलिस वाले, यहोजी गल नहीं है, बट उन्होंने ये कहा वा कि हाँ जी कि अपना खर्चा खुर्चा खर्चे का की है 15-20 हज़ार का एक्सरा हों जो भी आ सारा हिसाब किताब, वो कोई यहोजा रौला नहीं है, बट इन्हों इन्नी स्पीड चाहन की लड़ ही जा वीर जी इन्ना नहीं पता, 4-5 जने ही गए उन्होंने उन्होंने कोई वड्डा अफसर भी ही जग्गा सिंह, तो उन्होंने ये कहा कि हाँ जी खर्चा, बट खर्चे की कोई गल नहीं है, इन्नी स्पीड आने की वजह की ही जो कि चेज करते होवो ता सायरन वजदा हो। एक्सीडेंट हो गया से कोल आई थी इन्होंने हसरी पुल से, पुलिस वाली गड्डी ने रोंग साइड मतलब कि ओवर स्पीड आ रही थी, तो दैन इन्ना जान के बजी है तो ड्रिंक की हुई सी, तो ऑन द स्पॉट डी एस पी सी, तो उन्होंने एज ए सेफ्टी वास्ते आई मीनस प्राइवेट करते कि अपनी सेफ्टी के किसी को पता ना लगे, तो जो घर के मैंबर रोन डे पे वो चले गए। शराब ना तो सारे ਕੀ ਨੌਜਵਾਨ
ਸਤਪਾਲ ਸਿੰਘ ਅਤੇ ਹਰਜੋਤ ਸਿੰਘ ਦੋਵੇਂ ਜਿਹੜੇ ਮੋਟਰਸਾਈਕਲ ਜਾਣ ਡੇ ਬੱਸ ਸਟੈਂਡ ਵੱਲੋਂ ਇਹਨਾਂ ਸੱਜੇ ਹੱਥ ਮੁੜਨ ਦੀ ਇਸ਼ਾਰਾ ਵੀ ਲਾਇਆ ਹੌਲੀ ਹੌਲੀ ਜਾਣ ਡੇ 20 ਦੀ ਸਪੀਡ 'ਤੇ ਹਸਣੀ ਵਾਲੇ ਪੁਲ ਤੋਂ ਮੁੜਨ ਲੱਗੇ ਆ ਅਗਲੇ ਪਾਸੋਂ ਬਹੁਤ 70-80 ਦੀ ਸਪੀਡ 'ਤੇ ਪੁਲਿਸ ਦੀ ਗੱਡੀ ਆ ਰਹੀ ਆ ਜਿਹਦੇ ਵਿੱਚ DSP ਬੈਠੇ ਹੋਰ ਵੀ ਸਾਰੇ ਮੁਲਾਜ਼ਮ ਬੈਠੇ ਸ਼ਰਾਬ ਨਾਲ ਧੁੱਤ ਸੀਗੇ ਅਤੇ ਉਹਨਾਂ ਆਣ ਕੇ ਗੱਡੀ ਮੁੰਡਿਆਂ 'ਚ ਮਾਰੀ ਆ ਘੱਟੋ ਘੱਟ 15-20 ਮੀਟਰ ਗੱਡੀ ਖਿੱਚ ਕੇ ਲੈ ਗਈ ਇਹਨਾਂ ਨੂੰ ਅਤੇ ਸਾਰਾ ਬਹੁਤ ਨੁਕਸਾਨ ਹੋਇਆ ਮੁੰਡੇ ਦੇ ਦੋਵੇਂ ਲੱਤਾਂ ਟੁੱਟ ਗਈਆਂ ਇੱਕ ਦਾ ਮੋਢਾ ਟੁੱਟ ਗਿਆ ਵਾ ਮੋਟਰਸਾਈਕਲ ਸਾਰੇ ਚਕਨਾ ਚੂਰ ਹੋ ਗਿਆ ਵਾ ਇਹਨਾਂ ਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜੇ ਬੱਚੇ ਸੀ ਜਿਹਨਾਂ ਦਾ ਐਕਸੀਡੈਂਟ ਹੋਇਆ ਉਹਨਾਂ ਦੇ ਵਿੱਚੋਂ ਤੁਹਾਡਾ ਬੱਚਾ ਵੀ ਦੋਵੇਂ ਮੇਰੇ ਬੱਚੇ ਆ ਦੋਨੇ ਬੇਟੇ ਹਾਂਜੀ ਮੇਰੇ ਬੇਟੇ ਆ ਕਿਹੜਾ DSP ਸੀ ਜਾਂ ਕੌਣ ਪਤਾ ਲੱਗਾ ਮੋਟਰਸਾਈਕਲ ਨਾਂ ਦਾ ਨਹੀਂ ਪਤਾ ਨਾਂ ਦਾ ਨਹੀਂ ਪਤਾ ਅੱਛਾ ਕੌਣ ਪਟਾਲੇ ਦੀ ਆ ਕੋਈ ਛੱਡਣ ਕੌਣ ਲੈ ਕੇ ਕੌਣ ਆਇਆ ਇੱਥੇ ਹਸਪੀਟਲ ਦਾ ਕੌਣ ਲੈ ਕੇ ਆਇਆ ਮੈਂ ਆਪ ਖੁਦ ਆਣ ਕੇ ਲੈ ਕੇ ਆਇਆ ਜੀ ਐਂਬੂਲੈਂਸ 'ਚ ਪਾ ਕੇ ਅਤੇ ਜਦੋਂ ਉਹਨਾਂ ਨੇ ਗੱਡੀ ਮਾਰੀ ਉੱਥੇ ਗੱਡੀ ਖਲੋਤੀ ਉਹਨਾਂ ਦੀ ਪੁਲਿਸ ਵਾਲੀਆਂ 3-4 ਇਹ ਨਹੀਂ ਹਿੰਮਤ ਪਈ ਉਹਨਾਂ ਦੀ ਵੀ ਪੁਲਿਸ ਦੀ ਗੱਡੀ 'ਚ ਪਾ ਕੇ ਹਸਪੀਟਲ 'ਤੇ ਲੈ ਆਓ ਬੰਦੇ ਨੂੰ ਇਹ ਨਹੀਂ ਉਹਨਾਂ ਹਿੰਮਤ ਕੀਤੀ ਐਂਬੂਲੈਂਸ ਬੁਲਾਈ ਆ ਉਹ ਵੀ ਕਾਫੀ ਟਾਈਮ ਲੱਗਾ ਅਸੀਂ ਕਿੰਨੀ ਦੂਰੋਂ ਚੱਲ ਕੇ ਆਏ ਹਾਂ ਘੱਟੋ ਘੱਟ 5-6 ਕਿਲੋਮੀਟਰ ਤੋਂ ਫਿਰ ਬੱਚੇ ਆਣ ਕੇ ਅਸੀਂ ਚੁੱਕੇ ਆਪਣੇ ਤੁਹਾਡੇ ਬੱਚੇ ਹੁਣ ਉਦੋਂ ਦੀ ਸ਼ਰਾਬ ਪੀਤੀ ਗਈ ਨਹੀਂ ਇਹਨਾਂ ਨੇ ਪੀਤੀ ਤੁਹਾਡੇ ਬੱਚੇ ਨੇ ਨਹੀਂ ਨਹੀਂ ਘਟਨਾ ਇਹ ਹੋਈ ਹੈ ਵੀਰ ਜੀ ਇਹ ਚਲੋ ਅਸੀਂ ਜੇ ਮੰਨ ਵੀ ਲਈਏ ਸਪੋਜ਼ ਇਹਨਾਂ ਦੀ ਕਾਨੂੰਨੀ ਕਾਰਵਾਈ ਦੇ ਹਿਸਾਬ ਨਾਲ ਮੰਨ ਲਈਏ ਵੀ ਇਹ ਰੋਂਗ ਸਾਈਡ ਆਉਂਦੇ ਯਾਰ ਰੋਂਗ ਸਾਈਡ ਆਉਣ ਦਾ ਮਤਲਬ ਇਹ ਨਹੀਂ ਆ ਵੀ ਜੇ ਅੱਗੋਂ ਕੋਈ ਬੰਦਾ ਆਉਂਦਾ ਵਾ ਵੀ ਆਪਾਂ ਉਹਨੂੰ ਹਿੱਟ ਕਰਕੇ ਮਾਰ ਹੀ ਦਈਏ ਇਹ ਬੰਦੇ ਇੰਡੀਕੇਟਰ ਦੇ ਕੇ ਮੁੜੇ ਆ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਪੁਲਿਸ ਦੀ ਗੱਡੀ ਉੱਧਰੋਂ ਆਈ ਆ ਉਹਨੇ ਇਹਨਾਂ ਨੂੰ ਉਡਾ ਦਿੱਤਾ ਚੱਕ ਦਿੱਤਾ ਠੀਕ ਹੈ ਜੀ ਮੌਕੇ ਦੇ ਉੱਤੇ ਆਪਾਂ ਇਹਨਾਂ ਨੂੰ ਚੱਕਿਆ ਵੀਰ ਨੂੰ ਦੋਨੇ ਲੈਗ ਇਹਨਾਂ ਦੇ ਵਿਚਾਰਿਆਂ ਦੇ ਫ੍ਰੈਕਚਰ ਹੋਏ ਆ ਦੂਜਾ ਮੁੰਡਾ ਵੀ ਦੂਜੇ ਸਟ੍ਰੈਚਰ ਤੇ ਪਿਆ ਵੀ ਤੁਸੀਂ ਦੇਖ ਸਕਦੇ ਹੋ ਜਾ ਕੇ ਠੀਕ ਹੈ ਕਾਨੂੰਨ ਸਿਰਫ ਸਾਡੇ ਲੋਕਾਂ ਲਈ ਬਣੇ ਆ ਮਤਲਬ ਕਾਨੂੰਨ ਇਹਨਾਂ ਲੋਕਾਂ ਲਈ ਕਿਉਂ ਨਹੀਂ ਬਣੇ ਅਸੀਂ ਸ਼ਹਿਰ 'ਚ ਚੱਲਦੇ ਹਾਂ ਸਾਡਾ ਚਲਾਨ ਕਿਉਂ ਹੁੰਦਾ ਸਾਡਾ ਚਲਾਨ ਕਿਉਂ ਹੁੰਦਾ ਜਾਂ ਤਾਂ ਇਹਨਾਂ ਪੁਲਿਸ ਵਾਲਿਆਂ ਦਾ ਵੀ ਚਲਾਨ ਹੋਣਾ ਚਾਹੀਦਾ ਅਸੀਂ ਸ਼ਹਿਰ ਦੇ ਵਿੱਚ ਹਾਂ ਸ਼ਹਿਰ ਦੇ ਵਿੱਚ ਸਰ ਮੈਂ ਪੜ੍ਹਿਆ ਜ਼ਿਆਦਾ ਨਹੀਂ ਹੈਗਾ ਮੈਂ ਪਲੱਸ ਟੂ ਪੜ੍ਹਿਆ ਵਾ ਬਟ ਮੈਨੂੰ ਇੰਨੀ ਕੁ ਨੌਲੇਜ ਹੈਗੀ ਆ ਵੀ ਜੇ ਆਪਾਂ ਸਿਟੀ ਦੇ ਵਿੱਚ ਚੱਲਦੇ ਹਾਂ ਨਾ ਸਾਡੀ ਜਿਹੜੀ ਸਪੀਡ ਆ ਨਾ 30-35 ਦੀ ਲਿਮਿਟ ਹੁੰਦੀ ਆ ਅਤੇ ਯਾਰ ਅਸੀਂ 70-80 ਦੇ ਕਿੱਦਾਂ ਜਾਣ ਡਿਆ ਇੱਕ ਚਾਹੇ ਉਹ ਅਫਸਰ ਜਿੱਡਾ ਵਰਜੀ ਵੱਡਾ ਹੋਵੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਸਾਨੂੰ ਵਟਸਐਪ ਕਰੋ ਕਦੋਂ ਕਰੀਏ ਵੀ ਜਦੋਂ ਸਾਡਾ ਕੋਈ ਬੱਚਾ ਮਰ ਜੇ ਮੈਂ ਇਹਨਾਂ ਨੂੰ ਨਹੀਂ ਜਾਣਦਾ ਬਟ ਮੈਨੂੰ ਦੇਖ ਕੇ ਦੁੱਖ ਲੱਗਾ ਵੀ ਜੇ ਇਹ ਵੀਰ ਨਾ ਹੋ ਸਕਦਾ ਕੱਲ੍ਹ ਨੂੰ ਸਾਡੇ ਨਾਲ ਵੀ ਇਹ ਘਟਨਾ ਹੋ ਸਕਦੀ ਹੈ ਭਾਜੀ ਇਹ ਤੜਫ ਰਹੇ ਸੀ ਮੈਂ ਚੱਕਿਆ ਇਹਨਾਂ ਨੂੰ ਆਣ ਕੇ ਉਹ ਇਹਨਾਂ ਨੂੰ ਇਹਨਾਂ ਦੇ ਐਲੀਗੇਸ਼ਨ ਲਾਈ ਜਾਂਦੇ ਨੇ ਡਰਿੰਕ ਕੀਤੀ ਹੈ ਯਾਰ ਇਹਨਾਂ ਦਾ ਮੈਡੀਕਲ ਕਰਾਓ ਹਾਂ ਮੌਕੇ ਦੇ ਉਹਨਾਂ ਨੇ ਆਪਣੇ ਜਿਹੜੇ ਪੁਲਿਸ ਵਾਲੇ ਉੱਥੇ ਖੜੇ ਸੀ ਉਹਨਾਂ ਨੇ ਸਿਰਫ ਉਹਨਾਂ ਦੀ ਆਪਣੀ ਮਤਲਬ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਨ੍ਹਾਂ ਨੇ ਹਿੱਟ ਕੀਤਾ ਨਾ ਮਤਲਬ ਇਹਨਾਂ ਦੀ ਵਿਚਾਰਿਆਂ ਦੀ ਨਹੀਂ ਸੁਣੀ ਇਹਨਾਂ ਨੂੰ ਕੋਸ਼ਿਸ਼ ਕੀਤੀ ਵੀ ਚੱਕੋ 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 ਜਲਦੀ ਦੇ ਲੈ ਜਾਓ ਯਾਰ ਲੈ ਕਿੱਦਾਂ ਜਾਓ ਜਦੋਂ ਉਹ ਬੰਦਾ ਉਹਦੇ ਵਿਚਾਰੇ ਦੀ ਦੋਨੇ ਲੈਗਾਂ ਦੋਨੇ ਫ੍ਰੈਕਚਰ ਆ ਲੈਗ ਕੀ ਸਮੇਂ ਤੇ ਕੀ ਗਲਤੀ ਗਲਤੀ ਪੁਲਿਸ ਵਾਲਿਆਂ ਦੀ ਮਹਾਰਾਜ ਸ਼ਹਿਰ ਦੇ ਵਿੱਚ ਆਉਣ ਡੇ ਹੋ ਤੁਸੀਂ ਲਿਮਿਟ ਵੀ ਹੋਣੀ ਚਾਹੀਦੀ ਆ ਚਾਹੇ ਮੈਂ ਕੋਈ ਅਫਸਰ ਆ ਕੋਈ MLA ਆ ਜਾਂ ਕੋਈ ਮੁੱਖ ਮੰਤਰੀ ਆ ਬਟ ਕੋਈ ਲਿਮਿਟ ਵੀ ਤੇ ਹੋਣੀ ਚਾਹੀਦੀ ਹੈ ਨਾ ਸ਼ਹਿਰ ਦੇ ਵਿੱਚ ਆਉਣ ਦੀ ਅਸੀਂ ਚੌਂਕੀ ਬੱਸ ਸਟੈਂਡ ਤੋਂ ਆਏ ਸਾਨੂੰ ਫੋਨ ਗਿਆ ਕੋਈ ਤੇ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਮੌਕੇ ਤੇ ਆਏ ਆ ਦੇਖਿਆ ਸੱਟਾਂ ਲੱਗੀਆਂ ਹੋਈਆਂ ਤੇ ਜੋ ਬੰਦੀ ਕਾਨੂੰਨੀ ਕਾਰਵਾਈ ਹੋਏਗੀ ਐਕਸੀਡੈਂਟ ਕਿਹਦੇ ਵੱਲੋਂ ਕੀਤਾ ਗਿਆ ਪਰਿਵਾਰ ਨੇ ਬਿਆਨ ਲਿਖਾਏ ਹੋਣੇ ਨਾ ਤੁਹਾਨੂੰ ਨਹੀਂ ਅਜੇ ਬਿਆਨ ਹੋਏ ਨਹੀਂ ਤੁਸੀਂ ਉਹ ਲਿਖੇ ਜਾਗੇ ਨਹੀਂ ਉਹ ਤੇ ਨਾਮ ਲਿਖਿਆ ਨਹੀਂ ਐਕਸੀਡੈਂਟ ਕਿਹਦੇ ਨਾਲ ਹੋ ਕਿਹਨਾਂ ਦੀ ਗੱਡੀ ਹੈ ਅਜੇ ਪਤਾ ਨਹੀਂ ਚੱਲ ਕਿਹਾ ਜਾ ਰਿਹਾ ਕਿ ਪੁਲਿਸ ਵਾਲੇ ਦੀ ਗੱਡੀ ਹੈ ਜਿਹਨੇ ਅਜੇ ਕੋਈ ਨਹੀਂ ਦੇਖ ਲਾਂਗੇ ਜੋ ਜੋ ਹੋਏਗਾ ਕਾਨੂੰਨੀ ਕਾਰਵਾਈ ਕੰਪਲੇਂਟ 'ਚ ਦੱਸਿਆ ਨਹੀਂ ਕਿਹਦੇ ਕਿਹਦੀ ਗੱਡੀ ਨਹੀਂ ਅਜੇ ਨਹੀਂ ਦੱਸੀ ਨਹੀਂ ਜਿਹੜੀ ਕੰਪਲੇਂਟ ਲਿਖਾਈ ਗਈ 112 ਤੇ ਉਹ ਤੇਰੇ ਨੇ ਦੱਸਿਆ ਨਹੀਂ ਕੋਈ ਨਹੀਂ ਅਜੇ ਨਹੀਂ ਸਾਨੂੰ ਤਾਂ ਟੈਲੀਫੋਨ ਆਇਆ ਭਾਈ ਚੌਂਕੀ ਤੋਂ ਆਏ ਆ ਜੋ ਬੰਦੀ ਕਾਨੂੰਨੀ ਕਾਰਵਾਈ ਹੋਏਗੀ ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਖਬਰ ਫ੍ਰੀ ਲੀਫ ਆਯੁਰਵੈਦਿਕ ਆਇਲ 125 ਬਿਮਾਰੀਆਂ ਦਾ ਸੰਪੂਰਨ ਇਲਾਜ ਜਿਵੇਂ ਗਠੀਆ ਸਰਵਾਈਕਲ ਮਾਈਗ੍ਰੇਨ ਅਤੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਦਰਦ ਕਿਉਂ ਨਾ ਹੁੰਦੀ ਹੋਵੇ ਇੱਥੋਂ ਤੱਕ ਕਿ ਬਲੌਕੇਜ ਦੇ ਨਾਲ ਬਣੀਆਂ ਕਈ ਬਿਮਾਰੀਆਂ ਦਾ ਇੱਕੋ ਇੱਕ ਇਲਾਜ ਹੈ ਫ੍ਰੀ ਰਿਲੀਫ ਆਯੁਰਵੈਦਿਕ ਆਇਲ ਯਾਨੀ ਕਿ 125 ਬਿਮਾਰੀਆਂ ਦਾ ਸੰਪੂਰਨ ਇਲਾਜ ਫ੍ਰੀ ਰਿਲੀਫ ਵਿਜ਼ੀਲੈਕਸ ਵੇਟ ਲੂਸ ਮੋਟਾਪੇ ਤੋਂ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਵਜ਼ਨ ਘਟਾਓ ਤੇ ਖੁਸ਼ ਹੋ ਜਾਓ ਫ੍ਰੀ ਰਿਲੀਫ ਪਾਵਰ ਮਰਦਾਨਾ ਕਮਜ਼ੋਰੀ ਨੂੰ ਖਤਮ ਕਰਦਾ ਹੈ ਅਤੇ ਨਰਕ ਭਰੀ ਜ਼ਿੰਦਗੀ ਵਿੱਚ ਲਿਆਉਂਦਾ ਹੈ ਰੌਣਕ ਫ੍ਰੀ ਰਿਲੀਫ ਪਾਵਰ ਕਬਜ਼ ਤੋਂ ਪਰੇਸ਼ਾਨ ਹੋਣ ਦੀ ਹੁਣ ਜ਼ਰੂਰਤ ਨਹੀਂ ਹੈ ਕਬਜ਼ ਤੋਂ ਛੁਟਕਾਰਾ ਪਾਉਣ ਲਈ
आ गया कबज हर चूरन नू अपनाओ ते कबज तो छुटकारा पाओ। हुण तक लखां मरीज लै चुके ने फायदा। वधेरे जानकारी लई तुसी संपर्क कर सकते हो 9478484087। नंबर एक बार फिर तुसी नोट कर सकते हो 9478484087।